ਮਾੜੀ ਸਾਹਿਬ ਇੱਕ ਮਿੰਟ ਯਾਰ ਨੌ ਤਰੀਕ ਨੂੰ ਆਪਣੇ ਜਿਹੜਾ ਪਲਾਨ ਹੈ ਨੈਕਸਟ ਤੋਂ ਸਟਾਰਟ ਹੋਊਗਾ ਜੇ ਗਵਰਨਮੈਂਟ ਵੱਲੋਂ ਕੋਈ ਵੀ ਆਪਣੀ ਜੁਆਇਨਿੰਗ ਦੇ ਸੰਬੰਧ ਦੇ ਵਿੱਚ ਐਕਸ਼ਨ ਨਾ ਲਿਆ ਗਿਆ ਠੀਕ ਹੈ ਉਹਦੇ ਵਿੱਚ ਪ੍ਰੋਪਰ ਪਲੈਨਿੰਗ ਕਰਨੀ ਪੈਣੀ ਆਪਾਂ ਨੂੰ ਖਾਣ ਪੀਣ ਦਾ ਸਮਾਨ ਦਾ ਵੀ ਪ੍ਰਬੰਧ ਕਰਨਾ ਪੂਰੇ ਪਾਣੀ ਵੀ ਆਪਣੇ ਕੋਈ ਭੂਆ ਦਾ ਮੋਟਾ ਲੈ ਕੇ ਨਹੀਂ ਬੈਠੇ ਆਪਣੇ ਨੂੰ ਪਿਆਉਣ ਵਾਸਤੇ ਠੀਕ ਹੈ ਉਹ ਵੀ ਪ੍ਰੋਪਰ ਆਰਗੇਨਾਈਜੇਸ਼ਨ ਬਣੂਗੀ ਪ੍ਰੋਪਰ ਸਾਰਿਆਂ ਦਾ ਉਹਦੇ ਵਿੱਚ ਸਹਿਯੋਗ ਚਾਹੀਦਾ ਜਿੰਨਾ ਚਿਰ ਆਪਾਂ ਨੂੰ ਕੋਈ ਕਰਨਾ ਪੈ ਗਿਆ ਵਿਰੋਧ ਉਨਾ ਚਿਰ ਆਪਾਂ ਲਗਾਤਾਰ ਕੰਟੀਨਿਊ ਰੱਖਾਂਗੇ ਜਿੰਨਾ ਚਿਰ ਵੀ ਆਪਾਂ ਨੂੰ ਕੋਈ ਰਿਸਪੌਂਸ ਵੈਲਿਡ ਆ ਜਿਹੜਾ ਉਹ ਨਹੀਂ ਦਿੱਤਾ ਜਾਂਦਾ ਠੀਕ ਹੈ ਜਿਹੜੀ ਗੱਲ ਹੋਈ ਆ ਜੋ ਅੱਜ ਦੀ ਗੱਲ ਆ ਉਹ ਡਿਪਾਰਟਮੈਂਟ ਵੱਲੋਂ ਆਪਾਂ ਨੂੰ ਸਿਰਫ ਤੇ ਸਿਰਫ 3 ਦਿਨ ਮੰਗੇ ਗਏ ਆ ਵੀ ਸਾਨੂੰ 3 ਦਿਨ ਦੇ ਦਿਓ ਤੁਹਾਡੀ ਜੁਆਇਨਿੰਗ ਦੇ ਸੰਬੰਧ ਦੇ ਵਿੱਚ ਜੋ ਵੀ ਨੈਸੈਸਰੀ ਐਕਸ਼ਨਸ ਨੇ ਉਹ ਲਏ ਜਾਣਗੇ ਡਿਪਾਰਟਮੈਂਟ ਓਐਸਡੀ ਸਾਹਿਬ ਦਾ ਨਾਮ ਕੀ ਸੀਗਾ ਜੀ ਓਐਸਡੀ ਸਾਹਿਬ ਆਪਾਂ ਨੂੰ ਦਲਜੀਤ ਸਿੰਘ ਮਿਲੇ ਨੇਗੇ ਤੇ ਇੱਕ ਡਿਪਟੀ ਸੈਕਟਰੀ ਸੀਐਮ ਸਾਹਿਬ ਦੇ ਜਿਹੜੇ ਨਵਰਾਜ ਸਿੰਘ ਬਰਾੜ ਪੀਸੀਐਸ ਉਹਨਾਂ ਨੇ ਆਪਾਂ ਨੂੰ ਇਹ ਵਿਸ਼ਵਾਸ ਦਿਵਾਇਆਗਾ ਮੈਡਮ ਏਡੀਜੀਪੀ ਔਰ ਦੀਪਕਾ ਸੇਖੋਂ ਦੇ ਨਾਲ ਉਹਨਾਂ ਨੇ ਗੱਲ ਕੀਤੀ ਆ ਸਾਡੇ ਸਾਹਮਣੇ ਬੈਠ ਕੇ ਗੱਲ ਕੀਤੀ ਆ 3 ਦਿਨਾਂ ਦੀ ਹੀ ਉਹਨਾਂ ਨੇ ਦੁਬਾਰਾ ਹੁਣ ਫੇਰ ਦੁਬਾਰਾ ਮਿਲ ਕੇ ਆਇਆ ਉਹਨਾਂ ਨੂੰ ਫੇਰ ਡਿਮਾਂਡ ਕੀਤੀ ਵੀ 3 ਦਿਨ ਦੇ ਦਿਓ ਸਾਨੂੰ 3 ਦਿਨਾਂ ਦੇ ਵਿੱਚ ਜਿਹੜਾ ਵੀ ਤੁਹਾਡਾ ਪ੍ਰੋਸੈਸ ਆ ਉਹ ਪੂਰਾ ਕਰ ਦਿੱਤਾ ਜਾਊਗਾ 3 ਦਿਨਾਂ ਤੋਂ ਬਾਅਦ ਅਗਰ ਆਪਣਾ ਪ੍ਰੋਸੈਸ ਨਹੀਂ ਕੰਪਲੀਟ ਹੁੰਦਾ ਤਾਂ ਤੁਹਾਡਾ ਜੋ ਵੀ ਪਲਾਨ ਹੋਊਗਾ ਉਹ ਆਪਾਂ ਤੁਹਾਡੇ ਨਾਲ ਖੜਿਆ ਸਾਰਾ ਆਪਾਂ ਉਹ ਵੀ ਆਪਣੇ ਗਰੁੱਪ ਦੇ ਵਿੱਚ ਡਿਸਕਸ਼ਨ ਹੋ ਕੇ ਨੈਕਸਟ ਸਟੈਪ ਵੱਲ ਵਧਾਂਗੇ ਚਾਹੇ ਆਪਾਂ ਨੂੰ ਰੋਡ ਬਲੌਕ ਕਰਨੇ ਪੈਣ ਬਸ ਜੇ ਨਹੀਂ ਹੁੰਦਾ ਤਾਂ 9 ਡੇਟ ਨੂੰ 9 ਤਰੀਕ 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 9